बिस्मिल्लाहिर्रहमानिर्रहीम अस्सलाम वालेकुम की हाल चाल साढ़े पंपिया तो दुआ करना साढ़े वेखन जिन्हें की भैया भाई ने खुश रहो बाद हमेशा से वसते रहो तो अज थोड़ा जहा घर तो बहर है बाजी हिना और ने भी लाए हुए ने गुलाब लेकिन नकली गुलाब ने असली गुलाब नहीं है ने। गुलाब तो बहुत लगते हैं लेकिन ना इन्होंने खुशबू बिल्कुल कोई नहीं है बहुत ज़्यादा लगे हुए हैं। इस साइड तो वाइट हैगा और इस साइड से जो पिंक साहीवाल शहर के लेकिन हट के साहीवाल तकरीबन काफ़ी बाहर कलोनी पैंती है लेकिन है बिल्कुल साफ सुथरी। इतने ना समझ लो कि खामोशी बहुत ज़्यादा हैगी कोई बंदा तन रोड पर चलता फिरता नज़र नहीं आएगा बिल्कुल सारे आपो आप जो घर है ना पिंड शहर का बहुत ही डिफरेंट फर्क है क्योंकि ना पिंड हों ना तो इतने बंदे बंदे बच्चे बच्चे बाहर फिरते होंगे लेकिन इतने कुछ भी नज़र नहीं आ रहा। आमना तो लैबा अज ना दोनों जड़ियाँ स्कूल गई हुई से सुबह और मैं अभी घरों बहर गया हुआ सी किधर रात का ही हूँ जरा घर वापस आया पढ़िया है ना की पढ़िया है अले पढ़ी है बस हाले तक जो है ना बच्चे मेरे ख्याल हाले इन्होंने समझ लगे उस्ताद एडा खास कोई नहीं पढ़ाते बस हाले बेते रखे हुआ और लैबा तो नाल कैदा भी कोई नहीं लैके गई हुई है ना कोई नहीं लैके गई इन्होंने जोड़ा ना हूँ चलो स्कूल जान लग गया ने दो चार दिन हो गए ना तो इन्होंने कैदे वगैरह लैके देने ताकि अच्छी तरह जो पढ़नगी पढ़ोगी है ना ऐ तो फिर भी कदे कदे छुट्टी कर जाती है लेकिन आमना जी ना रेगूलर जो हम जावन लग गई है स्कूल। मैं अज गया होया सी अज नहीं गया सी कल गया होया सी शाम का ही भाई तसवर उन्होंने दे नाल उधर बाजी हिना और उधर रह रहे हैं क्योंकि उन्होंने मेहमान बुलाए हुए सी मेरे लिए आए तो सी कल लेकिन ना मैं उन्होंने आप ही नहीं किया कि इतने रहो कि क्योंकि बाजी हिना और जरा शायद बुरा लगता कि मेहमान असी बुलाए ने तो यह कह रहे हैं साढ़े को इतने रह जाओ क्योंकि उधर हाले तक इंजॉयमेंट कर रहे हैं। रात में मैं इस करके गया क्योंकि बई तो सबन लग्या कि हाँ सिक्योरिटी कैमरे के मामले ना बई अहमद ने मैं कैमरे वगैरह लैके दिते से कि बंदा बाहर निकले ना तो घर कितने मर्जी हो बैठ के अपने घर की रखवाली वगैरह जो कर सकते क्योंकि मैं भी लाए हुए हैं और बई सफर कह रहे थे मैं भी जो लैने इस करके जो गया दुकान तो उत्थे रात को बई ने कहा कि फिर रल के शॉपिंग वगैरह करने लेकिन असं गए लेकिन जो कैमरे सन चाहिए गए वो मिले ही कोई तो फिर गया मैं गड्डी तो वापस फिर मैं बस से आऊँ से रात को उन्होंने गया फिर जिस दिन उत्थे रह जाने तो फिर करके फिर उत्थे रह गया हूँ जो घर मैं वापस आया और गाह जो है ना मेरे गार्डन का कटिया पे मेरे ख्याल अबू ने पट के जरा बकरे कुरबानी देकर उन्होंने पाया इस साइड तो हले तक खड़ा हैगा उस साइड जी कटाई हो गई है। बेगम साहबा की ना तबीयत एक तो खराब हैगी तुम पिछले दिनों वेख्या होना और ना हूँ सुबह सुबह मैं उनके तो बहुत बहुत ज़्यादा गुस्सा मैं घर कोई नहीं गया तकरीबन हूँ 11 बज रहे हैं मैं हूँ आया घर तो वेख्या तो तंदूर जो है ना बनाने लगी हुई सी तो फिर हूँ डांटिया भी हाँ लड़िया हाँ मैं कि तू जरा ना गर्म तू गर्मी है उतों की तबीयत खराब हैगी मैं तू क्यों तंदूर बनाए ने तो फिर कह रही थी अम्मी बना रही थी तो मैं भी जरा अम्मी ने रोकया हुआ लेकिन अम्मी तो नहीं बना रही थी लेकिन वो बना लगी थी कह रही थी कि मिट्टी जी ना गोयो के रखी हुई थी मिट्टी जी ना खराब हो रही थी मैं खा लिंब देवा तो जरा डांटिया क्योंकि जो तबीयत हाले तक नहीं ठीक अच्छी तरीके हुई तो मैं सोचा कि जरा हाले तेन काम नहीं करना चाहिए इस कारण। बेगम साहबान किया जूस और लगता जूस जो है ना बना रही है। अच्छा मैं तो दस मैं अगर बहना सारे बहन भाइयों ने गल कर रहा है बेगम साहबान जो है ना मैं खुद रोकया गया कि तुम जरा नहीं बनाने एक चक्की खानी अच्छा मैं तेन रोकया कि तंदूर वगैरह जो नहीं बनाने जिनी देर अच्छी तरीके सही तरह तबीयत सही ना हो जाए तो फिर तू क्यों बनाए मैं ठीक है मैं चलो ठीक तो तू है लेकिन फिर भी पता ही की आ हाले जरा ना समझ लग पहले ना तेरी ना चेहरे वगैरह की रंगत वगैरह ना काफ़ी फर्क है हकीकत गल पहले तेरी तबीयत ठीक से मैं तो ठीक हाँ मैं बिल्कुल फिट हाँ मैं नहीं आता कि मैं बीमार हाँ लेकिन जरा ना तबीयत इस तरह खराब हो जाए कम अज कम बंदा ना दो तीन दिन रेस्ट करनी चाहिए आ आई समझ दो तीन दिन रेस्ट बल्कि आप ही करना अज है समझ लग के सोमवार है सोमवार है मेरे ख्याल है इतवार हाँ सोमवार है आमदा जरा कल इतवार आ गए इतवार को आप जो काम शुरू करा तंदूर का भी और जरा मिट्टी का किचन भी उत्ते छाते बनाना ठीक है 19 देर रेस्ट समझ लग के मिट्टी वगैरह तो मैं कुट के एडवांस रखागा थोड़ी बहुत ठीक है ना क्योंकि थोड़े बहुत तंदूर बनावे लेकिन एडवांस रखी रखने फिर कट्ठी जी है ना बना लवेंगे उस टाइम ठीक है और कच्चा किचन जो है ना आप इस समय के कमरे की इस नुक्कर के उत्ते जो कच्चा किचन बनना है वह भी नाल शुरू करा तो तंदूर वगैरह भी जो थोड़े बहुत बनाई रखा ठीक हो गया समझ लगे हूँ कट्ठी तीन चार पाँच छे छुट्टियां हो गई मौज मार ला जिनी मारनी तो उस तो बाद जो बनावे ठीक हो गया हूँ बना ला तो फिर जो है ना रोटी पानी का भी बल्कि बच्चे आ जाते हैं ना तो फिर कट्ठी जिन खावे मोटर चला के पानी सारा लाया क्योंकि मैं शाम जो है ना साइडा तो गाह पट के ना
ਜਿੱਥੇ ਜਿੱਥੇ ਖਾਲੀ ਉੱਥੇ ਜਿਹੜਾ ਨਾ ਗਾਹ ਲੈਣਾ ਮੈਂ, ਜ਼ਮੀਨ ਜਿਹੜੀ ਇਹਨਾਂ ਨਰਮ ਹੋ ਜਾਵੇ, ਇਸ ਕਰਕੇ ਸਾਰਾ ਜਿਹੜੇ ਬਾਕੀ ਚੀਜ਼ਾਂ ਨੂੰ ਪਾਣੀ ਲਾ ਦਿੱਤਾ ਮੈਂ। ਔਰ ਬੇਗਮ ਸਾਹਿਬਾ ਮੇਰੇ ਖਿਆਲ ਹੈ ਮਿਲਕ ਸ਼ੇਕ ਬਣਾ ਲਿਆ ਹੁਣ। ਹਾਂ ਲਾਊਂ ਇਵੇਂ ਕਰੂੰਗਾ ਮੈਂ, ਕਿਉਂਕਿ ਮੈਂ ਉੱਧਰ ਪਾਰਕ ਵਗੈਰਾ ਵੇਖਣ ਨਾ ਜਿੱਥੇ ਜਿੱਥੇ ਸਾਈਡਾਂ 'ਤੇ ਬੂਟੇ ਲੱਗੇ ਹੋਏ ਨਾ, ਉੱਥੇ ਗਾਹ ਉੱਥੇ ਕੋਈ ਨਹੀਂ ਲਾਇਆ ਹੁੰਦਾ, ਖਾਲੀ ਉਹ ਮੈਂ ਖਾਲੀਆਂ ਜੀ ਬਣਾਊਂਗਾ ਸਾਈਡਾਂ ਤੋਂ। ਹਾਂ ਹਾਂ ਉਹ ਤੂੰ ਗਾਹ ਪੱਟ ਕੇ ਨਾ ਉਹ ਇੱਥੇ ਵਿੱਚ ਲਾਊਂਗਾ, ਇਵੇਂ ਹੀ ਕਰੂੰਗਾ। ਦਾਦਾ ਪੋਤਰਾ ਜਿਹੜਾ ਨਾ ਆਰਾਮ ਫਰਮਾ ਰਹੇ ਨੇ ਜੀ ਇੱਥੇ, ਔਰ ਵਹਾਬ ਅੱਜ ਇੱਥੇ ਸੁੱਤਾ ਪਿਆ, ਗੁੰਮ ਸੁੰਮ ਹੋਇਆ ਪਿਆ ਤਾਂ। ਔਰ ਬੇਗਮ ਸਾਹਿਬਾਂ ਲੱਭਿਆ, ਬੇਗਮ ਸਾਹਿਬ ਉੱਧਰ ਦਿਰਾਣੀ ਦਿਰਾਣੀ ਲੱਗਦੀ ਹੈ। ਹਾਂ ਦਿਰਾਣੀ ਹਲੇ ਬੜੀ। ਅੱਛਾ ਠੀਕ ਹੈ ਜੀ, ਦਰਾਣੀਆਂ ਦਾ ਪਿਆਰ ਤਾਂ ਹੈ ਆਪਸ ਵਿੱਚ ਬੜਾ ਬਈ। ਉਹ ਸਲੂਕ ਕਰਨਾ ਚੰਗੀ ਗੱਲ ਹੈ। ਸਹੀ ਹੈ, ਕਿਹਦੇ ਰੱਖੇ ਜੂਸ? ਜੂਸ ਬਣਾ ਕੇ ਜੂਸ, ਉਹ ਮੈਂ ਉਹ ਫ੍ਰਿਜ ਵਿੱਚ ਰੱਖੀ ਹੋਈ। ਚਲੋ ਦੇ ਮੈਂ ਜੂਸ ਪੀਤਾ ਸੀ ਤੇ ਪੀ ਕੇ ਸੌਂ ਗਿਆ ਸੀ, ਕਾਫੀ ਟਾਈਮ ਤਕਰੀਬਨ ਸਮਝ ਲਓ ਕਿ 12 12:30 ਜੂਸ ਪੀਤਾ ਸੀ ਤੇ ਹੁਣ ਤਕਰੀਬਨ 4 ਵੱਜ ਰਹੇ ਨੇ ਤੇ ਮੈਂ ਹੁਣ ਉੱਠਿਆ। ਔਰ ਬੇਗਮ ਸਾਹਿਬ ਮੇਰੇ ਖਿਆਲ ਹੈ ਕੋਈ ਚੀਜ਼ ਪਕਾਉਣ ਦੇ ਚੱਕਰਾਂ ਵਿੱਚ ਹੈ। ਦਾਲ ਪਕਾਊਂ ਅੱਜ, ਚਲੋ ਠੀਕ ਆ, ਕਿਉਂ ਕਾਫੀ ਦਿਨ ਹੋ ਗਏ ਦਾਲ ਪਕਾਈ ਨਹੀਂ। ਔਰ ਦਾਲ ਵਗੈਰਾ ਪਹਿਲੇ ਲਿਆ ਕੇ ਰੱਖੀ ਸੀ, ਪਰ ਬੋਇਲ ਹੋਈ ਹੋਈ ਕਿਹਲੇ ਹੁਣ ਕਰਨੀ ਹੈ, ਇਹਨੂੰ ਬੇਹ ਕੇ ਰੱਖੇ ਹੋਇਆ। ਅੱਛਾ ਬੇਹ ਕੇ ਰੱਖਿਆ ਹੋਇਆ, ਸਹੀ ਹੋ ਗਿਆ ਜੀ। ਤੂੰ ਇੰਜ ਕਰ ਜਾ, ਟਮਾਟਰ ਲਾਇਆ, ਟਮਾਟਰ ਕੋਈ ਨਹੀਂ ਖਤਮ ਹੋ ਗਿਆ, ਟਮਾਟਰ ਖਤਮ ਹੈ, ਬਸ ਸਾਲੀ ਪਿਆ ਧਨੀਆ ਹੀ ਪਿਆ ਹੋਰ, ਸਿਰਫ ਟਮਾਟਰ ਕੋਈ ਨਹੀਂ, ਲਸਣ, ਟਮਾਟਰ ਬਸ ਕੋਈ ਨਹੀਂ। ਮੈਂ ਸੁੱਤਾ ਰਹਿੰਦਾ ਤੂੰ ਚੰਗਾ ਨਹੀਂ ਆ, ਤੂੰ ਜਾ ਉੱਠਿਆ ਤਾਂ ਕੰਮ ਤੇ ਲਾ ਦਿੱਤੇ, ਹੁਣ ਤੋਂ ਲਿਆ ਕੇ ਦੇਣਾ। ਚੱਲ ਆ ਜਾ, ਲੈ ਚੱਲੋ ਮੈਂ ਲੈ ਆਉਣਾ ਉਨੀ ਦੇਰ, ਦੂਸਰਾ ਮਸਾਲਾ ਕੱਟ ਹੈ, ਰੱਖੋ ਰੱਖੋ ਜੀ। ਸੁਬਹਾ ਦਾ ਜਿਹੜਾ ਨਾ ਨਾਸ਼ਤਾ ਕੀਤਾ ਸੀ, ਨਾਸ਼ਤਾ ਕਰਕੇ ਸਮਝ ਲਓ ਇੱਥੇ ਘਰੇ ਆਇਆ, ਨਾਸ਼ਤਾ ਕੀਤਾ ਸੀ ਸਾਹੀਵਾਲ, ਔਰ ਇੱਥੇ ਘਰ ਆਇਆ, ਘਰ ਆ ਕੇ ਜੂਸ ਪੀਤਾ ਸੌਂ ਗਿਆ, ਔਰ ਦੁਪਹਿਰ ਦੀ ਰੋਟੀ ਵੀ ਕੋਈ ਨਹੀਂ ਖਾਈ ਅੱਜ। ਔਰ ਬੇਗਮ ਸਾਹਿਬ ਪੁੱਛ ਰਿਹਾ ਕੋਈ ਰੋਟੀ ਪਈ ਹੋਵੇ ਤਾਂ, ਬਲਕਿ ਅੱਛਾ ਇਹ ਦੱਸ ਰੋਟੀ ਪਕਾਈ ਨਹੀਂ ਦੁਪਹਿਰੀ ਤੂੰ? ਪਕਾਈ ਆਏ ਬੱਚਿਆਂ ਨੂੰ ਸਕੂਲ 'ਚ ਸਾਲਣ ਕੁਝ ਪਿਆ ਤੇ ਉਹਨਾਂ ਬੱਚਿਆਂ ਨੂੰ ਦੇ ਦਿੱਤਾ ਗਰਮ ਕਰਕੇ, ਹੁਣ ਹੋਰ ਕੋਈ ਨਹੀਂ ਪਿਆ, ਹੁਣ ਦਾਲ ਪਕਾ ਲਈਏ। ਚਲੋ ਫਿਰ ਜਲਦੀ ਪਕਾ, ਮੈਨੂੰ ਵੀ ਜਿੰਨ ਭੁੱਖ ਬੜੀ ਲੱਗੀ ਹੈ। ਟਮਾਟਰ ਲੈ ਕੇ ਆ, ਦਾਲ ਟਮਾਟਰ ਤਾਂ ਲੈ ਮਨਾ ਤੂੰ, ਉਹਨੂੰ ਛੱਡ, ਇਹ ਕੀ ਖਤਮ ਹੈ, ਇਹ ਖਤਮ ਹੋ ਗਿਆ, ਖਤਮ ਹੋ ਗਿਆ, ਖੇਡ ਬਣੀ ਵਾਲੀ, ਫੜ ਫੜ ਚ ਖੇਡਣ ਦੇ। ਔਰ ਇੱਧਰ ਜੀ ਦਾਲ ਜਿਹੜੀ ਹੈ ਨਾ ਬੋਲ ਹੁਣ ਰੱਖੀ ਗਈ ਹੈ, ਪੱਕੇਗਾ 4 ਤੇ ਵੱਜ ਗਏ ਨੇ, 5-6 ਵੱਜ ਜਾਣੇ ਨੇ ਪਕਾਉਂਦੇ ਪਏ, ਚਲੋ ਵੇਖਣੇ ਆ। ਸੁਸਤੀ ਜਿਹੀ ਆ ਰਹੀ ਸੀ, ਮੈਂ ਦੁਕਾਨ 'ਤੇ ਜਾਣਾ, ਉਹ ਨਾ ਕਵੇ ਕੁਛ ਮੈਂ ਸੌਣ ਲੱਗ ਜਾਵਾਂ, ਇਸ ਕਰਕੇ ਜਿਹੜਾ ਮੂੰਹ ਵਗੈਰਾ ਧੋਇਆ। ਇਹ ਆ ਗਏ ਜੀ ਟਮਾਟਰ, ਦੋ ਜੀ ਟਮਾਟਰ, 2-4 ਦਿਨ ਪੈ ਜਾਣ ਜੋ ਆਪਣੇ, ਬਾਕੀ ਮਸਾਲਾ ਤਾਂ ਪਿਆ, ਫਰਿੱਜ ਦੇ ਵਿੱਚ ਹੀ ਹੈ, ਧਨੀਆਂ ਦਾ ਹਾਲ ਹੋਇਆ ਪਿਆ, ਸਾਰੀਆਂ ਥੋੜੀਆਂ। ਸਬਜ਼ੀਆਂ ਜਿਹੜੀਆਂ ਨਾ ਵੱਡੀਆਂ ਵੱਡੀਆਂ ਹੋ ਗਈਆਂ ਨੇ, ਔਰ ਚਾਚੇ ਅੱਜ ਖੇਤਾਂ ਨੂੰ ਜਿਹੜਾ ਸਪਰੇਅ ਕਰ ਰਿਹਾ ਸੀ, ਉਹਨੂੰ ਕਿਹਾ ਸੀ ਮੈਂ ਸਪਰੇਅ ਬੱਚੇ 'ਤੇ ਆ ਕੇ ਜਿਹੜਾ ਸਪਰੇਅ ਕਰ ਜਾਵੀ, ਪਤਾ ਨਹੀਂ ਆਉਂਦਾ ਕਿ ਨਹੀਂ। ਮੈਂ ਬਾਈ ਜਾਨ ਉੱਦਾਂ ਲੱਭਦਾ ਬਣਾ ਅਤੇ ਇਹ ਇੱਧਰ ਆ ਗਿਆ। ਵਾਲੇਕੁਮ ਸਲਾਮ। ਅੱਛਾ ਮੈਨੂੰ ਇਹ ਦੱਸ ਸਪਰੇਅ ਜਿਹੜਾ ਹੈਗਾ ਨਾ ਬੱਚਿਆ ਕੋਈ ਨਹੀਂ? ਹਾਂ ਬੱਚਿਆ ਹੈਗਾ, ਬੱਚਿਆ, ਕਿਉਂਕਿ ਇਹਨਾਂ ਨੂੰ ਮੈਂ ਲਿਆ ਕੇ ਦਿੱਤਾ ਸੀ ਜਿਹੜੇ ਤੋਰੀਆਂ ਵਗੈਰਾ ਦਾ ਬੀਜ ਸੀ, ਅਤੇ ਤੁਸੀਂ ਮੈਨੂੰ ਕੀਤਾ ਸਪਰੇਅ, ਅੱਬੂ ਕਹਿ ਰਿਹਾ ਸੀ ਕਰਦੇ ਬੰਦੇ ਆਉਣ, ਉੱਧਰ ਜਿਹੜਾ ਹੈ ਨਾ ਟੋਵਲ ਤੇ ਜਿਹੜੀ ਸਬਜ਼ੀਆਂ ਗੜੀ ਉਹਨਾਂ ਨੇ ਬੋਰ ਕੀਤਾ ਹੈਗਾ, ਕੀਤਾ ਹੀ ਨਹੀਂ, ਕੋਈ ਬੱਚਿਆ ਥੋੜ੍ਹਾ ਬਹੁਤ ਬੱਚਿਆ ਹੈਗਾ ਥੋੜ੍ਹਾ ਬਹੁਤ, ਮੁੜ ਇੰਜ ਕਰ ਅਤੇ ਲਈ ਆ ਟੈਂਕੀ, ਠੀਕ ਆ, ਅਤੇ ਤੂੰ ਹੀ ਕਰਨਾ, ਮਿਹਨਤ ਕੋਈ ਨਹੀਂ, ਵੱਲ ਲੰਬਾ ਕਰ ਸਕੇ ਦੇ ਸੇ ਹੁਣ ਪੱਕੀ ਗੱਲ ਹੈ, ਕਿਉਂਕਿ ਮੇਰੀਆਂ ਸਬਜ਼ੀਆਂ ਵੱਡੀਆਂ ਵੱਡੀਆਂ ਹੋਈਆਂ ਖੜੀਆਂ, ਅਤੇ ਇਹ ਇੱਕ ਦਾ ਮਸਲਾ ਚੱਲਦਾ ਪਿਆ ਕਿ ਲੱਗਦੀਆਂ ਪਈਆਂ ਨੇ, ਹਾਂ ਡਿੱਗ ਜਾਂਦੀਆਂ, ਜਿਹੜੀ ਮਾਰਾ 'ਚ ਲੱਗਦੀ ਹੈ ਨਾ ਉਹ ਡਿੱਗ ਜਾਂਦੀ, ਰੁਕ ਜਾਵੇਗੀ ਸਪਰੇਅ ਨਾਲ, ਸਪਰੇਅ ਰੁਕ ਜਾਂਦਾ, ਇਹਦਾ ਫਲ ਦਾ ਨਾ ਸਪਰੇਅ ਹੁੰਦਾ ਹੈਗਾ। ਅੱਛਾ, ਉਸ ਨਾਲ ਇਨਸ਼ਾਅੱਲਾ ਮਜ਼ਬੂਤ ਹੀ ਹੁੰਦੇ, ਕਿਉਂਕਿ ਜਿਵੇਂ ਆਪਾਂ ਨਾ ਜਿਹੜਾ ਮਜ਼ਬੂਤ ਕਰਨ ਲਈ ਪਾਉਂਦੇ ਹਾਂ DAP, ਉਸੇ ਵਾਸਤੇ ਇਹਦਾ ਸਪਰੇਅ ਹੁੰਦਾ, ਕਿਉਂਕਿ ਮੈਨੂੰ ਤਾਂ ਤਜਰਬਾ ਨਹੀਂ ਹੈ, ਮੈਂ ਤਾਂ ਪਹਿਲੀ ਵਾਰ ਗੜਿਆ, ਇਹ ਤਾਂ ਜ਼ਿਮੀਦਾਰ ਬੰਦੇ ਨੇ, ਇਹਨਾਂ ਨੂੰ ਜਿਹਨਾਂ ਨੂੰ ਜ਼ਿਆਦਾ ਤਜਰਬਾ ਹੋ ਸੀ। ਚਲੋ ਠੀਕ ਹੈ, ਮੁੜ ਲਿਆ ਨਾ ਬਾਕੀ ਗੱਲਾਂ ਜਿਹੜੀਆਂ ਨੇ ਬਾਅਦ 'ਚ ਮਾਰਨੇ ਆ, ਤਾਂ ਮੈਂ ਕੁਛ ਕੰਮ ਕਰਨ ਵਾਲਾ ਉਨੀ ਦੇਰ ਜਿਹੜਾ ਨਾ ਕਰ ਲਈ, ਜਲਦੀ ਆਵੀਂ ਫਿਰ ਦਿਨ ਵੀ ਜਿਹੜਾ ਨਵਾਂ ਸਾ ਲੱਥਿਆ। ਹਾਂ ਆ ਜਾਵੀਂ, ਥੋੜ੍ਹੀ ਜਿਹੀ ਸਬਜ਼ੀ ਕੱਢੀ ਸੀ ਅਤੇ ਜਿੰਨੇ ਆਸ ਪਾਸ ਦੇ ਆਂਢ ਗੁਆਂਢ ਕੀੜੇ ਮਕੌੜੇ ਗਏ ਸਾਰੇ ਇੱਥੇ ਆ ਕੇ ਸਬਜ਼ੀਆਂ ਛੋੜ ਕੇ ਆ, ਜਿਹੜਾ ਨਿੰਬੂ ਵਗੈਰਾ ਲਾਇਆ ਹੋਣੇ ਇਹਨਾਂ ਉੱਤੇ ਕੀੜੇ ਜਿਹੜੇ ਕਾਫੀ ਸਾਰੇ ਚੰਬੜੇ ਹੋਏ ਨੇ, ਮੈਂ ਤੁਹਾਨੂੰ ਦਿਖਾਉਂਦਾ
हाँ जिवें ऐ बैठा हुआ है कीड़े ये जो नींबूआ खाई जाते हैं इस करके मैं स्प्रे वगैरह करा लेना बेहतर होगा। और ए एक वड्डा सर मेरे ना डरदा उन्हें मेरा दिल नहीं करता इन्होंने हाथ लावन का। और आ देखो किड्डिया वड्डिया वड्डिया सुंडियां बैठी हुई हैं पत्ते खा जाते हैं। और जिहड़ा ना बीज वगैरह लगे हुआ ना समझ लो कि इस जगह पर पत्ता हैगा सी और इन्हें जिहड़ा ना खा लिया तो आ वेख किड्डा मोटा होया बैठा खा के ओए होए होए मेरा डर करता है नहीं तो मैं तोड़ के मैं इस तरह के काफ़ी सारे अगे सुबह सुबह इन्हें तोड़ के मारे ही नहीं लेकिन खत्म नहीं हो रहे काफ़ी सारे इस तरह के कीड़े वगैरह है ना स्प्रे कराई ना तो बिल्कुल उम्मीद है खत्म हो जाएंगे सारे बीमारियां वगैरह फुलां सारिया जी लथ जाएंगी इस करके जो स्प्रे करवा रहे हैं। और बेगम साहबा भी बना रही है दाल दौरी टुट जानी है जिमें इन्हें तू मारनी है उनके ग्राइंडर मशीन के कुट लिया कर इन्हें सारी आर शायद काफी ज्यादा ने भाई जानवर की मेहरबानी जो टंकी लैके आ गए अच्छा इलेक्ट्रॉनिक है के हाथ इलेक्ट्रॉनिक है फिर तो चलो कच्चा जा करी ज्यादा तेजी ना कभी कोई साड़ी ना जावा कुछ पानी पहले पा के कुछ चलो ठीक है इन दिनों सेहतमंद तो हो जस पक्की गल है चलो जी ए तो कम जेड़ा ना मेरा बड़ा जबरदस्त हो जासी माशाल्लाह मना है गुलाब नहीं हो जाता है चलो मुड़ सारे नु कर देवी बूटे खड़े सामने वाले सड़दी तो नहीं कुछ है चलो मुड़ ठीक है मुड़ कर दे सारा जितने के सब्जा सुब्जा वाह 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 अच्छा जी स्प्रे हो रहा जी मेरे गार्डन नू नवा दिता है तू तो कीड़ा पितंगा सारा कुछ खत्म सुंडिया वो तो खादी जा निबुआ मेरिया तोरा पर नहीं वड्डे वड्डे कीड़े लगे बंदे ने वड्डे वड्डे हाथ लाया डरदा यकीन बड़े वड्डे वड्डे कीड़े ने चलो जी ए तो कम बड़ा माशाल्लाह जो वधिया हो गया वो ना होवे करात रहा मैं वो ना होवे कि सुबह वेखा कि गुलाब गुलूब हो रही पोइंट पे होवन मैं कह रहा सुबह वेखा तो गुलाब गुलूब वाली जमीन ते सुते पे होवन इन्दे ते तसली ना करी इन्दे ते बहुत कीड़े नी इन्दे ते बड़े कीड़े नी निबू लगते नी खा जाते नी कीड़े सारे बड़ी मेहनत ना मैं लाए ने ना ते मुक्ति खाई जांदे ने लो जी बैटरी ते नहीं मुक गई कचरा आ जांदा हुण इत्थे आ के चलदा ही नहीं पिया साडा पीटर जिहा भी खत्म हो गया चलो इंज कर मुड़ होर पा लें स्प्रे वाले बाई नू जिहड़ा ना बोतल पीवाण लग्या लेकिन बोतल जिहड़ी ना बर्फ बनी पी विच सारी जम गई है सारी चलो एवें पी लवेगा ये तो आइसक्रीम कोको कोला आइसक्रीम बन गई आइसक्रीम खा ला चम्मच नाल दे वहां नहीं नहीं और बुआ जिहड़ा है वो भी दिया पे लो भाई जी जम्मी हो गई बिलकुल खावन किसी दिन चमचिया नाले और बेगम साहब बना रही हाले तक मैंने दाल बॉयल हो गई है लेकिन हाले तक पका रही बेगम साहब ने मिसाले वाला चोन लिया तो सारे मिसाले एक डब्बे के बेच ही जड़े ना और आज आज बिल्कुल छोटी जी देखी रखी है तो बिल्कुल सालनी आपा थोड़ा जे बनांदे पे जेड़ा आज वो खा
ਗਾਰਡਨ ਦਾ ਜਿਹੜਾ ਕੰਮ ਹੈਗਾ ਉਹ ਵੀ ਹੋ ਗਿਆ ਔਰ ਹੁਣ ਜਿਹੜੀ ਹੈ ਨਾ ਬਾਈ ਜਿਹੜਾ ਹੈਗਾ ਨਾ ਉਹ ਤਾਕ ਵਗੈਰਾ ਜਿਹੜਾ ਲਾਉਂਦਾ ਜਾਂ ਅਲਮਾਰੀਆਂ ਵਗੈਰਾ ਬਣਦੇ ਨੇ ਕਿਚਨ ਦੀਆਂ ਉਹਦੇ ਨਾਲ ਮੇਰੀ ਜਿਹੜੀ ਹੈ ਨਾ ਗੱਲ ਹੋਈ ਆ ਉਹ ਕਹਿ ਰਿਹਾ ਸੁਬਹ ਆ ਕੇ ਜਿਹੜਾ ਮੈਂ ਦੇਖ ਜਾਵਾਂਗਾ ਠੀਕ ਹੋ ਗਿਆ ਹਾਂ ਵੀ ਕਿੰਨੇ ਇਹਦੇ 'ਤੇ ਪੈਸੇ ਲੱਗਣਗੇ ਜਾਂ ਕਿਤਨਾ ਖਰਚਾ ਸਾਰਾ ਆਵੇਗਾ ਨਾ ਮੁਕੰਮਲ ਉਹ ਕਹਿ ਰਿਹਾ ਵੇਖ ਕੇ ਦੱਸਾਂਗਾ ਵੈਸੇ ਜਿਹੜਾ ਨਾ ਮੈਨੂੰ ਪਤਾ ਨਹੀਂ ਲੱਗਿਆ ਲੱਗਣਾ ਸੁਬਹ ਹੁਣ ਆਵੇਗਾ ਵੇਖਣਾ ਕਿੰਨੇ ਕੁ ਵਜੇ ਆਉਂਦਾ ਹੈਗਾ ਨਾ ਤੋ ਅਲਮਾਰੀਆਂ ਵਗੈਰਾ ਫਿਰ ਬਣਾ ਲਵਾਂਗੇ ਕਿਉਂਕਿ ਬੇਗਮ ਸਾਹਿਬ ਨਾਲ ਬੜੀ ਸ਼ੌਂਕ ਹੈਗੀ ਅਤੇ ਉਹ ਨਾ ਕਾਗਜ਼ ਵਗੈਰਾ ਲਾ ਲੂ ਕੇ ਜਿਹੜਾ ਨਾ ਗੁਜ਼ਾਰਾ ਕਰ ਰਹੀ ਹੈ ਹਾਂ ਅਲਮਾਰੀਆਂ ਲੱਗ ਗਈਆਂ ਤਾਂ ਸਾਰਾ ਸਮਾਨ ਅੰਦਰ ਖੁੰਝੀ ਜਾਵੇਗਾ ਇੱਕ ਤਾਂ ਅਤੇ ਹਾਂ ਸਾਰੇ ਬਰਤਨ ਵਗੈਰਾ ਅੰਦਰ ਰੱਖ ਦਿੱਤੇ ਕਰੀ ਫਿਰ ਸੁਬਹ ਮਿਸਤਰੀ ਆ ਗਿਆ ਅਤੇ ਫਿਰ ਜਿਹੜਾ ਹੈ ਨਾ ਇਹ ਵਾਲੇ ਥੱਲੇ ਵਾਲੇ ਖਾਨੇ ਨਜ਼ਰ ਆ ਰਹੇ ਨਾ ਜਿੱਥੇ ਬੇਗਮ ਸਾਹਿਬ ਟੰਗਿਆ ਹੋਇਆ ਹਾਂ ਸਮਾਨ ਵਗੈਰਾ ਪਿਆ ਸਿਲੰਡਰ ਵਗੈਰਾ ਇਹਨਾਂ ਦੇ ਗੁਨਾ ਅਲਮਾਰੀਆਂ ਵਗੈਰਾ ਲੱਗ ਜਾਣਗੀਆਂ ਬਿਲਕੁਲ ਔਰ ਦੋ ਤਿੰਨ ਤਿੰਨ ਪੋਰਸ਼ਨ ਜਿਹੜੇ ਚਾਰ ਚਾਰ ਬਣ ਜਾਣਗੇ ਜਿਨ੍ਹਾਂ ਦੇ ਵਿੱਚ ਉੱਪਰ ਵਾਲੀ ਸਾਈਡ 'ਤੇ ਸਾਰੇ ਬਰਤਨ ਤਾਂ ਨਜ਼ਰ ਆ ਰਹੇ ਨਾ ਇਹ ਚੱਕ ਕੇ ਥੱਲੇ ਜਿਹੜਾ ਨਾ ਜੋੜ ਦੇਵਾਂਗੇ ਔਰ ਮਖਸੂਸ ਇੱਕ ਜਗ੍ਹਾ ਚੁੱਲ੍ਹਾ ਔਰ ਓਵਨ ਵਗੈਰਾ ਜਿਹੜਾ ਨਾ ਉੱਤੇ ਜੋੜਾਂਗੇ ਕੋਸ਼ਿਸ਼ ਕਰਾਂਗਾ ਸੁਬਹ ਜਿਹੜਾ ਹੈਗਾ ਨਾ ਕਾਫੀ ਸਾਰੇ ਕੰਮ ਕਰਾਉਣ ਵਾਲੇ ਨੇ ਇੱਕ ਤਾਂ ਪੱਖੇ ਜਿਹੜੇ ਹੈਗੇ ਛੱਤ ਵਾਲੇ ਉਹ ਵੀ ਲਵਾਉਣ ਵਾਲੇ ਬਿਜਲੀ ਦਾ ਕਾਫੀ ਸਾਰਾ ਕੰਮ ਔਰ ਜਿਹੜਾ ਸਿੰਕ ਜਿਹੜਾ ਹੈਗਾ ਨਾ ਉੱਧਰ ਲਵਾਇਆ ਹੋਇਆ ਉਹਦੀ ਵਾਇਰਿੰਗ ਥੋੜ੍ਹੀ ਬਹੁਤੀ ਰਹਿੰਦੀ ਹੈਗੀ ਉਹ ਵੀ ਕਰਵਾਉਣੀ ਆ ਮੈਨੂੰ ਮੈਂ ਕੋਸ਼ਿਸ਼ ਕੀਤੀ ਲੇਕਿਨ ਮੈਨੂੰ ਜਿਹੜਾ ਨਾ ਵੱਲ ਨਹੀਂ ਆਇਆ ਕਿਸ ਤਰ੍ਹਾਂ ਜਿਹੜੀ ਉਹਦੀ ਫਿਟਿੰਗ ਹੋਣੀ ਆ ਇੱਕ ਪੰਖਾ ਇਸ ਕਮਰੇ ਦੇ ਵਿੱਚ ਲਵਾਉਣਾ ਹੈਗਾ ਵਾਇਰਿੰਗ ਹੋਈ ਹੋਈ ਹੈ ਸਿਰਫ ਜਿਹੜਾ ਨਾ ਕਸਾਉਣਾ ਹੈਗਾ ਇੱਥੇ ਔਰ ਦੋ ਪੰਖੇ ਜਿਹੜੇ ਹੈਗੇ ਨਾ ਇੱਥੇ ਲਵਾਉਣੇ ਹੈਗੇ ਇੱਕ ਇਸ ਜਗ੍ਹਾ 'ਤੇ ਔਰ ਇੱਕ ਜਿਹੜਾ ਹੈਗਾ ਨਾ ਉੱਥੇ ਲਵਾਉਣਾ ਇਹ ਸੈਂਟਰ ਵਾਲਾ ਪਾਰਟ ਉੱਥੇ ਲਾ ਦੇਵਾਂਗੇ ਇਸ ਜਗ੍ਹਾ 'ਤੇ ਨਵਾਂ ਲੱਗੇਗਾ ਔਰ ਪੰਖੇ ਜਿਹੜੇ ਹੈਗੇ ਨਾ ਮੇਰੇ ਕੋਲ ਪਹਿਲੇ ਪਏ ਨੇ ਇਹ ਦੇਖੋ ਇੱਕ ਆ ਪਿਆ ਹੈਗਾ ਔਰ ਇੱਕ ਇਹਦੇ ਅਗਲੀ ਸਾਈਡ 'ਤੇ ਪਿਆ ਵੀ ਤੁਹਾਨੂੰ ਦਿਖਾਉਣਾ ਮੈਂ ਇੱਕ ਆ ਪਿਆ ਥੱਲੇ ਪੱਖੇ ਦੋਵੇਂ ਪਏ ਨੇ ਸਿਰਫ ਕੱਸਣ ਦਾ ਮਸਲਾ ਹੈਗਾ ਉਹ ਜਿਹੜਾ ਨਾ ਮਿਸਤਰੀ ਨੂੰ ਬੁਲਾ ਕੇ ਪੱਖੇ ਜਿਹੜੇ ਨਾ ਕਸਵਾ ਦੇਵਾਂਗੇ ਕਿਉਂਕਿ ਆਏ ਤਾਂ ਪਹਿਲੇ ਤਕਰੀਬਨ 3-4 ਮਹੀਨੇ ਹੋ ਗਏ ਨੇ ਲਾਉਣ ਦਾ ਜਿਹੜਾ ਟਾਈਮ ਲੱਗਿਆ ਕਿਉਂਕਿ ਅੱਗੇ ਸਰਦੀਆਂ ਹੈਗੀਆਂ ਸੀ ਅਤੇ ਸਰਦੀਆਂ ਜ਼ਰੂਰਤ ਨਹੀਂ ਪਈ ਅਤੇ ਹੁਣ ਗਰਮੀਆਂ ਆ ਗਈਆਂ ਗਰਮੀਆਂ ਦੇ ਵਿੱਚ ਜਿਹੜਾ ਕਹਿੰਦਾ ਅੰਦਰ ਜਾਓ ਨਾ ਤਾਂ ਫਿਰ ਦੂਸਰਾ ਪੱਖਾ ਵਗੈਰਾ ਛੱਤ ਵਾਲਾ ਜ਼ਿਆਦਾ ਬਿਹਤਰ ਰਹਿੰਦਾ ਦੂਸਰੇ ਥੱਲੇ ਵਾਲੇ ਨਾਲੋਂ ਦਾਲ ਹੋ ਗਈ ਜੀ ਸਾਡੀ ਬਿਲਕੁਲ ਤਿਆਰ ਔਰ ਹੁਣ ਤੰਦੂਰ 'ਤੇ ਰੋਟੀਆਂ ਲਾਉਣੀਆਂ ਨੇ ਅੱਗ ਜਿਹੜੀ ਤੰਦੂਰ 'ਚ ਬਲਦੀ ਪਈ ਆ ਔਰ ਬੇਗਮ ਸਾਹਿਬ ਨੇ ਆਟਾ ਹੁਣ ਗੁੰਨਣਾ ਹਾਲੇ ਤੱਕ ਭੁੱਖ ਜਿਹੜੀ ਹੈ ਨਾ ਬੜੀ ਲੱਗੀ ਖੜੀ ਆ ਔਰ ਫਰਿੱਜ ਫਰੋਲੀ ਹੈ ਅਤੇ ਵਿੱਚੋਂ ਨਾ ਖਰਬੂਜ਼ਾ ਮਿਲਿਆ ਇਹ ਜਿਹੜਾ ਬੈਠ ਕੇ ਅੰਦਰ ਖਾਂਦੇ ਹਾਂ ਕਿਉਂਕਿ ਰੋਟੀ ਪਾਣੀ ਤਾਂ ਕਾਫੀ ਲੇਟ ਹੈਗੀ ਆਟਾ ਗੁੰਨਿਆ ਜਾ ਰਿਹਾ ਲੇਕਿਨ ਦਿਨ ਜਿਹੜਾ ਹੈਗਾ ਨਾ ਬਿਲਕੁਲ ਲੱਥ ਗਿਆ ਸਾਨੂੰ ਅੱਜ ਨਾ ਰੋਟੀ ਬਹੁਤ ਲੇਟ ਹੋ ਗਈ ਹੈ ਸਮਝ ਲੱਗ ਮੇਰਾ ਤਾਂ ਨਾ ਬਲੱਡ ਹੀ ਘੱਟਦਾ ਪਿਆ ਹੁਣ ਕਿਆ ਬਾਤ ਵਾਹ ਦੱਸ ਦੱਸ ਕੇ ਸਾੜ ਮੈਂ ਵੀ ਭੁੱਖਾ ਤਾਂ ਕੋਈ ਨਹੀਂ ਹਾਂ ਮੈਂ ਵੀ ਖਰਬੂਜ਼ਾ ਪਿਆ ਸੀ ਉਹ ਖਾਧਾ ਹੁਣ ਰੋਟੀ ਜਿੱਥੇ ਕੰਮ ਕਰਦੀ ਉੱਥੇ ਕੋਈ ਸ਼ਾਇਦ ਨਹੀਂ ਕੰਮ ਕਰਦੀ ਸੂਰਜ ਜਿਹੜਾ ਹੈਗਾ ਬਿਲਕੁਲ ਗਰੂਬ ਹੋ ਗਿਆ ਔਰ ਸ਼ਾਮ ਔਰ ਹੁਣ ਜਿਹੜੀਆਂ ਨਾ ਸਾਡੀਆਂ ਰੋਟੀਆਂ ਪੱਕ ਰਹੀਆਂ ਨੇ ਅਸਲ ਦਾਲ ਤੇ ਬਹੁਤ ਦੇਰ ਲੱਗ ਜਾਂਦੀ ਤਾਂ ਕਰਕੇ ਦੇਰ ਹੋ ਗਈ ਹੈ ਚਲੋ ਹੁਣ ਹੀ ਪੱਕ ਗਈਆਂ ਰੋਟੀਆਂ ਸਾਲਣ ਤਿਆਰ ਹੋਇਆ ਫਿਰ ਰੋਟੀਆਂ ਨਾਲ ਪੱਕ ਗਈਆਂ ਆਖਰੀ ਰੋਟੀ ਜਿਹੜੀ ਹੈ ਨਾ ਸਾਡੀ ਰਹਿ ਗਈ ਹੈ ਰੋਟੀਆਂ ਤਿਆਰ ਹੋ ਗਈਆਂ ਹਾਂਜੀ ਕੀ ਬਾਤ ਹੈ ਤੰਦੂਰ ਦੀ ਰੋਟੀ ਅਤੇ ਤਵੇ ਦੀ ਰੋਟੀ 'ਚ ਅੱਧੋ ਅੱਧ ਨਾਲ ਜ਼ਿਆਦਾ ਫਰਕ ਹੈ ਔਰ ਬਾਕੀ ਹਾਲੇ ਵਿੱਚ ਲੱਗੀਆਂ ਹੋਈਆਂ ਨੇ ਹਾਲੇ ਲਾਹਣੀਆਂ ਨੇ ਇਸ ਸਾਈਡ 'ਤੇ ਚਾਰ ਹਾਲੇ ਰੋਟੀਆਂ ਵਿੱਚ ਨੇ ਔਰ 3-7 ਰੋਟੀਆਂ ਹੈਗੀਆਂ ਨੇ ਅੱਜ ਦਾ ਵਲਾਗ ਇੱਥੇ ਹੀ ਖਤਮ ਕਰਨਾ ਹੈ ਔਰ ਮੈਂ ਦੁਆ ਕਰਨਾ ਸਾਡੇ ਵੇਖਣ ਜਿੰਨੀ ਕੀ ਭੈਣਾਂ ਭਾਈ ਨੇ ਖੁਸ਼ ਰਹੋ ਬਾਤ ਰਹੋ ਹਮੇਸ਼ਾ ਸਤੇ ਵਸਤੇ ਰਹੋ ਇਸੇ ਦੁਆ ਨਾਲ ਦਿਓ ਇਜਾਜ਼ਤ ਖੁਦਾ ਹਾਫਿਜ਼ ਅੱਲਾ ਨਿਗਹਿਬਾਨ ਔਰ ਬੇਗਮ ਸਾਹਿਬਾਂ ਰੋਟੀਆਂ ਪਕਾ ਕੇ ਆ ਗਈ ਆ ਔਰ ਰੋਟੀ ਪਾਣੀ ਜਿਹੜਾ ਲੈ ਕੇ ਆਉਣ ਵਾਲੀ ਆ ਬੈਠ ਕੇ ਇੱਥੇ ਆਰਾਮ ਸਕੂਨ ਨਾਲ ਖਾਵਾਂਗੇ ਔਰ ਫਿਰ ਵਲਾਗ ਜਿਹੜਾ ਐਡਿਟ ਕਰਕੇ ਤੁਸੀਂ ਸਾਰੇ ਭੈਣ ਭਾਈ ਸਾਨੂੰ ਦੇਖ ਹੀ ਰਹੋਗੇ ਤੁਸੀਂ ਸਾਰੇ ਰੋਟੀ ਖਾ ਲਈ ਹੋਣੀ ਆ ਮੈਂ ਜਿਹੜਾ ਨਾ ਹਾਲੇ ਹੁਣ ਖਾ ਰਿਹਾ